ਸਤਿ ਸ਼੍ਰੀ ਅਕਾਲ, ਨਮਸਕਾਰ ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ, ਬਹੁਤ ਇੰਪੋਰਟੈਂਟ ਵਲੌਗ ਹੈ ਅੱਜ ਦਾ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਦੋ ਵੱਡੀਆਂ ਅਪਡੇਟ ਸਾਂਝੀਆਂ ਕਰਨੀਆਂ ਨੇ ਜੋ ਕੈਨੇਡਾ ਤੋਂ ਸਾਹਮਣੇ ਆਈਆਂ ਨੇ। ਮਾਰਕ ਮਿਲਰ ਜਿਹੜੇ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ, ਉਹਨਾਂ ਦੇ ਵੱਲੋਂ ਦੋ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਜਾਂ ਕਹਿ ਸਕਦੇ ਹੋ ਕਿ ਦੋ ਵੱਡੀਆਂ ਕਹਿ ਸਕਦੇ ਕਿ ਸਟੇਟਮੈਂਟਸ ਦਿੱਤੀਆਂ ਗਈਆਂ ਨੇ ਜਿਸ ਦੀ ਹੁਣ ਚਰਚਾ ਛਿੜੀ ਹੈ। ਇਹ ਕੋਈ ਨਵੀਂ ਸਟੇਟਮੈਂਟ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਦੀ ਸੁਗਬੁਗਾਹਟ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਸੀਗੀ, ਤੇ ਹੁਣ ਨਵੀਂ ਅਨਾਊਂਸਮੈਂਟ ਹੌਲੀ ਹੌਲੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਕੈਨੇਡਾ ਪਲੈਨਿੰਗ ਕਰ ਰਿਹਾ ਹੈ ਵਰਕ ਪਰਮਿਟ ਵਾਲਿਆਂ ਵਾਸਤੇ, ਤੇ ਨਾਲ ਦੀ ਨਾਲ ਹੀ ਸਟੂਡੈਂਟ ਵਾਸਤੇ ਪੋਸਟ ਸਟੱਡੀ ਵਰਕ ਪਰਮਿਟ ਤੇ LMIA, ਇਹਨਾਂ ਸਾਰਿਆਂ ਵਾਸਤੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ। ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ, ਮਕਸਦ ਤੁਹਾਡੇ ਤੱਕ ਸਹੀ ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ SOP ਛਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ ਵੈਲਕਮ ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦੋ ਅਨਾਊਂਸਮੈਂਟ ਹੈ, 1x1 ਅਨਾਊਂਸਮੈਂਟ ਦੀ ਗੱਲ ਕਰਾਂਗੇ। ਦੋ ਸਟੇਟਮੈਂਟਸ ਨੇ ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੀ। ਸਭ ਤੋਂ ਪਹਿਲਾਂ ਸਟੇਟਮੈਂਟ ਦੀ ਗੱਲ ਕਰਾਂਗੇ ਜੋ LMIA ਜਾਂ ਫਿਰ ਵਰਕ ਪਲੇਸ ਨੂੰ ਲੈ ਕੇ ਇੰਪਲੋਇਰ ਨੂੰ ਲੈ ਕੇ ਸਾਹਮਣੇ ਆਈ ਹੈ। ਦਰਅਸਲ LMIA ਦਾ ਕਾਰੋਬਾਰ ਕੈਨੇਡਾ ਦੇ ਵਿੱਚ ਧੜੱਲੇ ਨਾਲ ਚੱਲਿਆ, ਬਹੁਤ ਵੱਡੇ ਪੱਧਰ ਤੇ ਚੱਲਿਆ, ਤੇ ਸਿਸਟਮ ਨੂੰ ਅਬਿਊਜ਼ ਕੀਤਾ ਗਿਆ। ਜਦੋਂ ਹੌਲੀ ਹੌਲੀ ਇਸ ਦੇ ਖਿਲਾਫ ਆਵਾਜ਼ ਬੁਲੰਦ ਹੋਣੀ ਸ਼ੁਰੂ ਹੋਈ, ਫਿਰ ਆਵਾਜ਼ ਜਦੋਂ ਇੱਕ ਕਹਿ ਸਕਦੇ ਹਾਂ ਕਿ ਤੂਲ ਫੜ ਗਈ, ਜਦੋਂ ਇੰਝ ਲੱਗਾ ਕਿ ਹੁਣ ਇਹਦਾ ਅਸਰ ਜਿਹੜਾ ਹੈ ਉਹ ਪੋਲੀਟੀਕਲ ਗਰਾਊਂਡ ਦੇ ਉੱਤੇ ਨਾ ਪੈ ਜਾਵੇ, ਤਾਂ ਉਸ ਕੰਡੀਸ਼ਨ ਦੇ ਵਿੱਚ ਕੀ ਹੈ ਕਿ ਕੈਨੇਡੀਅਨ ਗੌਰਮੈਂਟ ਜਿਹੜੀ ਉਹ ਹਰਕਤ ਦੇ ਵਿੱਚ ਆਈ ਹੈ। ਪਹਿਲਾਂ ਸਟੱਡੀ ਪਰਮਿਟ ਨੂੰ ਲੈ ਕੇ ਕਈ ਰਿਸਟ੍ਰਿਕਸ਼ਨਸ ਲਗਾਈਆਂ, ਤੇ ਹੁਣ LMIA ਦੇ ਉੱਤੇ ਇੱਕ ਤਾਜ਼ਾ ਤੇ ਨਵੀਂ ਅਪਡੇਟ ਇਹ ਹੈ ਕਿ ਹੁਣ ਜਿਹੜਾ ਇੰਪਲੋਇਰ ਹੋਵੇਗਾ, ਜਿੱਥੇ ਜਾ ਕੇ ਇੰਪਲੋਈ ਕੰਮ ਕਰਨ ਦਿਆ ਹੋਵੇਗਾ, ਜਾਂ ਫਿਰ ਜਿਹੜੀ LMIA ਇਸ਼ੂ ਕੀਤੀ ਜਾਣੀ ਹੈ ਉਸ ਨੂੰ ਲੈ ਕੇ ਵੱਡੇ ਲੈਵਲ ਦੇ ਉੱਤੇ ਡਿਸੀਜਨ ਜਿਹੜੇ ਨੇ ਉਹ ਲੈ ਗਏ ਨੇ। ਕਈ ਇੰਪਲੋਇਰ ਇਸ ਤੋਂ ਪਹਿਲਾਂ ਬੈਨ ਕੀਤੇ ਜਾ ਚੁੱਕੇ ਨੇ। ਇੱਕ ਵੀਡੀਓ ਮੈਂ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਸੈਂਕੜੇ ਇੰਪਲੋਇਰ ਦੇ ਉੱਤੇ ਗਾਜ਼ ਡਿੱਗੇ ਸੀਗੇ। ਹੁਣ ਇਹਦੇ ਵਿੱਚ ਨਵੀਂ ਅਪਡੇਟ ਕੀ ਹੈ ਕਿ ਕੈਨੇਡੀਅਨ ਇਮੀਗ੍ਰੇਸ਼ਨ ਸਿਸਟਮ ਜਿਹੜਾ ਹੈ ਉਹਦੀ ਇੱਕ ਬੋਡੀ ਰੇਡ ਕਰ ਸਕਦੀ ਹੈ। ਰੇਡ ਕਿੱਥੇ ਕਰੇਗੀ? ਵਰਕ ਪਲੇਸ ਦੇ ਉੱਤੇ, ਯਾਨੀ ਕਿ ਕਿਤੇ ਸ਼ੱਕ ਹੈ ਕਿ ਇਹ ਵਾਲੀ LMIA ਫਿਰ ਇਸ ਸ਼ਖਸ ਦੇ ਨਾਲ ਧੱਕਾ ਹੋ ਰਿਹਾ ਉੱਥੇ, ਜਾਂ ਫਿਰ ਇਸ LMIA ਦੀ ਸਪੇਸ ਨਹੀਂ ਸੀ ਹੈਗੀ, ਉਸ ਵਰਕ ਪਲੇਸ ਦੇ ਉੱਤੇ ਜ਼ਬਰਦਸਤੀ LMIA ਕ੍ਰੀਏਟ ਕੀਤੀ ਗਈ, ਜਾਂ ਫਿਰ ਕਈ ਇੱਦਾਂ ਦੀਆਂ ਵੀ ਖਬਰਾਂ ਰਹੀਆਂ ਸੀਗੀਆਂ ਪਿੱਛੇ, ਜੇ ਤੁਸੀਂ ਸੁਣੀਆਂ ਹੋਣੀਆਂ, ਕਿ ਪੇਰੋਲ ਚਲਾਇਆ ਜਾਂਦਾ ਕੈਨੇਡਾ ਦੇ ਵਿੱਚ। ਪੇਰੋਲ ਕਿੱਦਾਂ ਚਲਾਇਆ ਜਾਂਦਾ? ਕਿ ਤੁਹਾਨੂੰ LMIA ਗ੍ਰਾਂਟ ਕਰ ਦਿੱਤੀ ਜਾਂਦੀ, ਕੰਮ ਤੁਸੀਂ ਕਿਤੇ ਕੈਸ਼ 'ਤੇ ਕਰਦੇ ਹੁੰਦੇ ਹੋ, ਤੁਸੀਂ ਉੱਥੇ ਪੇ ਕਰਦੇ ਹੋ, ਅਤੇ ਇੰਪਲੋਇਰ ਤੁਹਾਡਾ ਸਰਕਲ ਚਲਾਉਂਦਾ, ਉਹ ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟਸ ਪਾਉਂਦਾ ਹੈ। ਉਸ ਤੋਂ ਬਾਅਦ ਉਹ PR ਦੇ ਸਾਰੇ ਡਾਕੂਮੈਂਟ ਤੁਹਾਨੂੰ ਤਿਆਰ ਕਰਕੇ ਦਿੰਦਾ, ਤੁਸੀਂ ਕੈਨੇਡਾ ਵਿੱਚ PR ਹੋ ਜਾਂਦੇ ਹੋ। ਹੁਣ ਉਹਨਾਂ ਵਾਸਤੇ ਸਭ ਤੋਂ ਵੱਡਾ ਖਤਰਾ ਹੈ। ਖਤਰਾ ਕਿਵੇਂ ਹੈ? ਕਿ ਅਜਿਹੇ ਇੰਪਲੋਇਰ ਅਤੇ ਅਜਿਹੇ ਬੰਦੇ ਜਿਹੜੇ ਹੈ ਉਹ ਹੁਣ IRCC ਲੱਭਣਾ ਸ਼ੁਰੂ ਕਰ ਦੇਵੇਗੀ। CBSA ਅਤੇ IRCC ਦੇ ਸਾਂਝੇ ਓਪਰੇਸ਼ਨ ਦੇ ਵਿੱਚ ਹੁਣ ਛਾਪੇਮਾਰੀਆਂ ਹੋਇਆ ਕਰਨਗੀਆਂ। ਇੰਪਲੋਇਰ ਦੇ ਉੱਤੇ ਰੇਡ ਹੋਵੇਗੀ ਕਿ ਉਹ ਬੰਦਾ ਜਿਹਨੇ LMIA ਲਈ ਹੈ ਕਿ ਉੱਥੇ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਕਿ ਫੇਕ ਪੇਰੋਲ ਚਲਾਇਆ ਜਾ ਰਿਹਾ ਜਾਂ ਨਹੀਂ ਚਲਾਇਆ ਜਾ ਰਿਹਾ, ਜਾਂ ਫਿਰ ਐਕਚੁਅਲ ਦੇ ਵਿੱਚ ਜੈਨੂਅਨ LMIA ਸੀਗੀ ਅਤੇ ਉੱਥੇ ਵਾਕਈ ਉਹ ਬੰਦਾ ਕੰਮ ਕਰ ਰਿਹਾ ਜਿਸ ਬੰਦੇ ਨੂੰ ਉਹ LMIA ਵੇਚੀ ਗਈ।
ਜਾਂ ਫਿਰ ਦਿੱਤੀ ਗਈ ਕਹਿ ਸਕਦੇ ਆਪਾਂ। ਹੁਣ ਇਹਦੇ ਵਿੱਚ ਕੀ ਹੈ ਕਿ ਜੇਕਰ ਤੁਸੀਂ ਐਕਸ ਕਿਸੇ ਇੰਪਲੋਇਰ ਦੇ ਉੱਤੋਂ ਕਿਸੇ ਵਾਈ ਬੰਦੇ ਨੇ ਐਲ ਐਮ ਆਈ ਏ ਲਈ, ਉਹਨੇ ਪੇ ਕਰਕੇ ਐਲ ਐਮ ਆਈ ਏ ਲਈ, ਪਰ ਜਿਹੜਾ ਵਾਈ ਸ਼ਖਸ ਹੈ ਜਿਹਨੇ ਐਲ ਐਮ ਆਈ ਏ ਖਰੀਦੀ ਹੈ ਉਹ ਉੱਥੇ ਕੰਮ ਨਹੀਂ ਕਰ ਰਿਹਾ, ਉਹ ਕਿਤੇ ਜੈਡ ਵਾਲੇ ਇੰਪਲੋਇਰ ਦੇ ਕੋਲ ਕੰਮ ਕਰ ਰਿਹਾ, ਪਰ ਪੇਰੋਲ ਜਿਹੜਾ ਹੈ ਉਹ ਐਕਸ ਵਾਲੇ ਇੰਪਲੋਇਰ ਦੇ ਨਾਲ ਚਲਾ ਰਿਹਾ। ਸੋ ਐਕਸ ਵਾਲੇ ਇੰਪਲੋਇਰ ਨੂੰ ਜਿਹੜਾ ਵਾਈ ਹੈ ਉਹ ਪੇ ਕਰਦਾ ਹੈ, ਅਤੇ ਉਸ ਤੋਂ ਬਾਅਦ ਉਲਟਾ ਜਿਹੜਾ ਕਹਿ ਸਕਦੇ ਇੰਪਲੋਇਰ ਹੈ ਉਹਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦਾ ਹੈ। ਇੱਕ ਸੈਲਰੀ ਕਹਿ ਸਕਦੇ ਹਾਂ ਕਿ ਕ੍ਰੀਏਟ ਕਰਨਾ ਜਾਂ ਫਰਜ਼ੀ ਕਹਿ ਸਕਦੇ ਹਾਂ ਦਸਤਾਵੇਜ਼ ਜਿਹੜੇ ਆ ਉਹ ਤਿਆਰ ਕਰਨ ਵਾਸਤੇ। ਹੁਣ ਜੇਕਰ ਇੱਥੇ ਰੇਡ ਹੁੰਦੀ ਹੈ ਤਾਂ ਮੌਕੇ 'ਤੇ ਅਗਰ ਇੰਪਲੋਈ ਨਹੀਂ ਮੌਜੂਦ ਹੋਏਗਾ ਤਾਂ ਉਸ ਕੰਡੀਸ਼ਨ ਦੇ ਵਿੱਚ ਐਕਸ਼ਨ ਹੋ ਸਕਦਾ ਹੈ, ਇੰਪਲੋਇਰ ਦੇ ਉੱਤੇ ਵੀ ਹੋ ਸਕਦਾ ਹੈ, ਇੰਪਲੋਈ ਦੇ ਉੱਤੇ ਵੀ ਐਕਸ਼ਨ ਜਿਹੜਾ ਹੋ ਸਕਦਾ ਹੈ। ਹੁਣ ਉੱਥੇ ਜਿਹੜਾ ਸੁਪਰਵਾਈਜ਼ਰ ਹੈ ਜਾਂ ਫਿਰ ਸਰਾਊਂਡਿੰਗ ਏਰੀਆ ਹੈ ਉੱਥੋਂ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ, ਉੱਥੋਂ ਦੇ ਦਸਤਾਵੇਜ਼ ਜਿਹੜੇ ਆ ਯਾਨੀ ਕਿ ਡਾਕੂਮੈਂਟਸ ਜਿਹੜੇ ਆ ਉਹ ਚੈੱਕ ਕੀਤੇ ਜਾ ਸਕਦੇ ਆ। ਜੇਕਰ ਕਿਤੇ ਇੰਝ ਲੱਗਾ ਕਿ ਨਹੀਂ ਆ ਰਹੀ ਦੀ ਅਟੈਂਡੈਂਸ ਨਹੀਂ ਲੱਗ ਰਹੀ ਜਾਂ ਇਹ ਬੰਦਾ ਵਾਕਈ ਕੰਮ 'ਤੇ ਨਹੀਂ ਆ ਰਿਹਾ, ਇੱਥੇ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਇਸ ਚੀਜ਼ ਦੀ ਪੁਸ਼ਟੀ ਹੋ ਜਾਂਦੀ ਹੈ ਕਿ ਵਾਕਈ ਉੱਥੇ ਕੰਮ ਨਹੀਂ ਸੀ ਕਰ ਰਿਹਾ ਉਹ ਸ਼ਖਸ ਜਿਸ ਦੇ ਵੱਲੋਂ ਐਲ ਐਮ ਆਈ ਏ ਲਈ ਗਈ ਸੀ, ਤਾਂ ਉੱਥੇ ਐਕਸ਼ਨ ਪਲੈਨ ਹੋ ਜਾਣਾ। ਸੋ ਇਹ ਇੱਕ ਬਹੁਤ ਵੱਡੀ ਅਪਡੇਟ ਹੈ, ਇਹਨੂੰ ਹੁਣ ਕਹਿ ਸਕਦੇ ਕਿ ਲਾਸਟ ਸਟੇਜ ਦੇ ਵਿੱਚ ਲੈ ਕੇ ਆਈ ਆਰ ਸੀ ਸੀ ਪਹੁੰਚ ਗਈ ਹੈ, ਅਤੇ ਦੂਜੀ ਵਾਰ ਇਸ ਨੂੰ ਲੈ ਕੇ ਕਮੈਂਟ ਜਿਹੜਾ ਉਹ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਕੀਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਫਿਊਚਰ ਦੇ ਵਿੱਚ ਐਲ ਐਮ ਆਈ ਉਹਨਾਂ ਨੂੰ ਇਸ਼ੂ ਕੀਤੇ ਜਾਣਗੇ ਜਿਸ ਸੈਕਟਰ ਦੇ ਵਿੱਚ ਲੋੜ ਹੈ, ਜਿਸ ਸੈਕਟਰ 'ਚ ਲੋੜ ਨਹੀਂ ਹੈਗੀ ਉੱਧਰ ਐਲ ਐਮ ਆਈ ਏ ਜਿਹੜੇ ਆ ਉਹ ਇਸ਼ੂ ਨਹੀਂ ਕੀਤੇ ਜਾਣਗੇ, ਅਜਿਹੇ ਵੀ ਸੰਕੇਤ ਜਿਹੜੇ ਆ ਉਹ ਦਿੱਤੇ ਗਏ ਆ। ਸੇਮ ਇਹੀ ਚੀਜ਼ ਜਿਹੜੀ ਆ ਉਹ ਹੁਣ ਪੋਸਟ ਸਟੱਡੀ ਵਰਕ ਪਰਮਿਟ ਨੂੰ ਲੈ ਕੇ ਵੀ ਸਾਹਮਣੇ ਆ ਰਹੀ ਹੈ ਕਿ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਹੈ ਉਹਨਾਂ ਨੂੰ ਹੀ ਦਿੱਤਾ ਜਾਵੇਗਾ ਜਿਹੜੇ ਸਕਿੱਲਡ ਨੇ ਜਾਂ ਫਿਰ ਜਿਨ੍ਹਾਂ ਦੀ ਰਿਕੁਆਇਰਮੈਂਟ ਹੈ ਕੈਨੇਡਾ ਦੇ ਵਿੱਚ, ਜਿਨ੍ਹਾਂ ਦੀ ਲੋੜ ਹੈ, ਜਾਂ ਫਿਰ ਉਹਨਾਂ ਨੂੰ ਦਿੱਤਾ ਜਾਵੇਗਾ ਜਿਹੜੇ ਇਸ ਕੈਟੈਗਰੀ ਤੋਂ ਐਗਜ਼ੈਂਪਟ ਕਰ ਦਿੱਤੇ ਗਏ ਨੇ, ਯਾਨੀ ਕਿ ਜਿਨ੍ਹਾਂ ਨੂੰ ਛੋਟ ਦਿੱਤੀ ਜਾਵੇਗੀ ਪੋਸਟ ਸਟੱਡੀ ਵਰਕ ਪਰਮਿਟ ਹੈ ਉਹਦੇ ਵਿੱਚ ਡਿਪਲੋਮਾਸ ਵਗੈਰਾ ਕਰਦਾ, ਅਗਰ ਜੇ ਕੋਈ ਉੱਥੇ ਉਹ ਇਨ ਡਿਮਾਂਡ ਸੈਕਟਰ ਦੇ ਵਿੱਚ ਨਹੀਂ ਹੈਗਾ ਪਰ ਉਹਦੇ ਕੋਲ ਫਰੈਂਚ ਲੈਂਗੁਏਜ ਦਾ ਸਰਟੀਫਿਕੇਟ ਹੈ, ਫਰੈਂਚ ਉਹਨੂੰ ਆਉਂਦੀ ਹੈ, ਉਸ ਕੰਡੀਸ਼ਨ ਦੇ ਵਿੱਚ ਉਹਨੂੰ ਪੀ ਆਰ ਵਗੈਰਾ ਦਿੱਤੀ ਜਾ ਸਕਦੀ ਹੈ। ਜਾਂ ਫਿਰ ਕੋਈ ਉੱਥੇ ਮਾਸਟਰ ਡਿਗਰੀ ਕਰ ਰਿਹਾ ਜਾਂ ਫਿਰ ਉਸ ਕੈਟੈਗਰੀ ਦੇ ਵਿੱਚ ਆ ਰਿਹਾ ਜਿਹਦੇ ਵਿੱਚ ਐਗਜ਼ੈਮਟ ਹੈ, ਇਸ਼ੂ ਨਹੀਂ ਹੈਗਾ, ਤਾਂ ਉਹਨੂੰ ਜਿਹੜਾ ਵਾ ਉਹ ਪੋਸਟ ਸਟੱਡੀ ਵਰਕ ਪਰਮਿਟ ਦਿੱਤਾ ਜਾਵੇਗਾ। ਹੁਣ ਸਾਰਿਆਂ ਨੂੰ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਦਿੱਤਾ ਜਾਵੇਗਾ, ਇਹ ਵੀ ਲਗਭਗ ਤਸਵੀਰ ਜਿਹੜੀ ਆ ਉਹ ਸਾਫ਼ ਹੋਣੀ ਸ਼ੁਰੂ ਹੋ ਗਈ। ਸੋ ਇੰਟਰਨੈਸ਼ਨਲ ਸਟੂਡੈਂਟ ਵਾਸਤੇ ਇਹ ਇੱਕ ਬਹੁਤ ਕਹਿ ਸਕਦਾ ਕਿ ਝਟਕੇ ਵਾਲੀ ਖਬਰ, ਮੇਰਾ ਡਰਾਉਣਾ ਮਕਸਦ ਨਹੀਂ ਹੁੰਦਾ, ਸੱਚਾਈ ਤੁਹਾਡੇ ਸਾਹਮਣੇ ਰੱਖਣਾ ਹੁੰਦਾ, ਕਿਉਂਕਿ ਇੱਥੇ ਬਹੁਤ ਸਾਰੇ ਏਜੰਟ ਆ ਗੱਲਾਂ ਗੋਲਮੋਲ ਕਰਦੇ ਨੇ ਪ੍ਰਮੋਸ਼ਨ ਵਾਸਤੇ ਜਾਂ ਕਹਿ ਲਓ ਕਿ ਆਪਣੇ ਕੋਲ ਖਿੱਚਣ ਵਾਸਤੇ ਤੁਹਾਨੂੰ, ਜਾਂ ਕਹਿ ਲਓ ਕਿ ਆਪਣੇ ਵਿਊ ਦੇ ਚੱਕਰ ਦੇ ਵਿੱਚ, ਪਰ ਬੜੀ ਕਲੀਅਰ ਗੱਲ ਹੈ ਕਿ ਜੋ ਸੱਚਾਈ ਹੈ ਉਸ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਅੱਜ ਆਪਾਂ ਨੂੰ ਗੱਲਾਂ ਕਈ ਵਾਰੀ ਕੌੜੀਆਂ ਲੱਗਦੀਆਂ ਨੇ, ਪਰ ਐਟ ਦੀ ਐਂਡ ਜਾ ਕੇ ਜਦੋਂ ਪ੍ਰੋਬਲਮਸ ਆਉਂਦੀ ਹੈ ਤਾਂ ਫਿਰ ਉਦੋਂ ਤੁਹਾਡੇ ਨਾਲ ਕੋਈ ਨਹੀਂ ਖੜਦਾ ਹੈ। ਸੋ ਇਹ ਇੰਪੋਰਟੈਂਟ ਅਪਡੇਟਸ ਸੀਗੀਆਂ ਕੁਛ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਸੀਗੀਆਂ। ਉਮੀਦ ਕਰਦਾ ਕਿ ਤੁਹਾਨੂੰ ਇਹ ਪੂਰਾ ਪ੍ਰੋਸੈਸ ਜਿਹੜਾ ਉਹ ਸਮਝ ਆਇਆ ਹੋਵੇਗਾ ਕਿ ਜੋ ਨਵਾਂ ਚੇਂਜਸ ਜਿਹੜੇ ਆ ਹੋਣ ਜਾ ਰਹੇ ਨੇ। ਸੋ ਸਟੂਡੈਂਟ ਨੂੰ ਲੈ ਕੇ ਇਹ ਚੇਂਜਸ ਹੋਣ ਜਾ ਰਹੇ, ਇੱਥੋਂ ਤੱਕ ਸਟੱਡੀ ਪਰਮਿਟ ਵੀ ਉਹਨਾਂ ਨੇ ਇਹ ਕਿਹਾ ਕਿ ਉਹੀ ਇਸ਼ੂ ਕੀਤੇ ਜਾਣਗੇ ਜਿਸ ਫੀਲਡ ਦੇ ਵਿੱਚ ਰਿਕੁਆਇਰਮੈਂਟ ਹੈਗੀ ਹੈ। ਜਦੋਂ ਕਾਰਪੈਂਟਰ ਦੀ ਰਿਕੁਆਇਰਮੈਂਟ ਹੋਵੇਗੀ ਤਾਂ ਜਿਹੜੇ ਡਰਾਜ਼ ਆਉਣਗੇ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪੀ ਆਰ ਦੇ ਇਨਵੀਟੇਸ਼ਨ ਆਉਣਗੇ, ਉਹ ਵੀ ਫਿਰ ਇਹਨਾਂ ਨੂੰ ਹੀ ਆਉਣਗੇ ਜਿਨ੍ਹਾਂ ਦੀ ਲੋੜ ਹੈ, ਜਿਨ੍ਹਾਂ ਦੀ ਲੋੜ ਨਹੀਂ ਹੈਗੀ ਉਹਨਾਂ ਨੂੰ ਨਹੀਂ ਆਉਣਗੇ। ਨਾਲ ਇੱਕ ਹੋਰ ਸਟੇਟਮੈਂਟ ਹੈ, ਉਹ ਸਟੇਟਮੈਂਟ ਕੀ ਹੈ ਕਿ ਕੈਨੇਡਾ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਵਰਕਫੋਰਸ ਪਹੁੰਚ ਚੁੱਕੀ ਹੈ, ਕੈਨੇਡਾ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਸਟੂਡੈਂਟ ਨੇ, ਸੋ ਟੀ ਆਰ ਵਾਲੇ ਬਹੁਤ ਜ਼ਿਆਦਾ ਹੋ ਗਏ ਨੇ, ਸੋ ਉਨੀ ਲੋੜ ਹੁਣ ਕੈਨੇਡਾ ਨੂੰ ਸਟੂਡੈਂਟ ਜਾਂ ਵਰਕਰ ਦੀ ਨਹੀਂ ਹੈਗੀ ਜਿੰਨੀ ਪਹਿਲਾਂ ਸੀਗੀ। ਸੋ ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਿਸਟਮ ਜਿਹੜਾ ਉਹਨੂੰ
ਡੇ ਬਾਈ ਡੇ ਹੋਰ ਹਾਰਡ ਅਤੇ ਹੋਰ ਜ਼ਿਆਦਾ ਸਟ੍ਰਿਕਟ ਕਰਦੀ ਜਾ ਰਹੀ ਹੈ ਕੈਨੇਡੀਅਨ ਗੌਰਮੈਂਟ। ਸੋ ਉਮੀਦ ਕਰਦਾ ਵਲੋਗ ਪਸੰਦ ਆਇਆ ਹੋਗਾ, ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ, ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਤੱਕ ਸਹੀ ਅਥੈਂਟਿਕ ਅਤੇ ਰਿਐਲਿਟੀ ਰੱਖਣਾ ਹੁੰਦਾ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਤੁਸੀਂ ਤੁਹਾਡੇ ਸੋਪੀ ਛਲਕ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ ਵੈਲਕਮ ਹੈ, ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।